صلوات. مجلس پاک دی قبولیت واسطے صلوات. سونا کر اچا کر. بیمار مومنین مومنات دی صحت واسطے صلوات. ٹھیک ہے ہن سنئی. حجت پاک دی سلامتی واسطے صلوات. بستی دے مومنین مرحومین واسطے، بانیان مجلس دے مرحومین واسطے ایک سورہ فاتحہ تلاوت فرماؤ. بسم اللہ الرحمن الرحیم. الحمدللہ رب العالمین الرحمن الرحیم مالک یوم الدین ایاک نعبد و ایاک نستعین اہدنا الصراط المستقیم صراط الذین. بسم اللہ الرحمن الرحیم. قل هو الله احد اللہ الصمد لم یلد. بسم اللہ الرحمن الرحیم. قل هو الله احد اللہ الصمد لم یلد. بسم اللہ الرحمن الرحیم. قل هو الله احد اللہ الصمد لم یلد. بے رزقیاں رزق دے، بے اولاداں نوں اولاد دے، بے ایماناں نوں ایمان دے، بے روزگارن روزگار عطا فرما، حاضری نوکری قبول فرما، حاضرین دا ٹرا قبول فرما. جگائے مجلس پاک اچ گزریا سارا وقت عبادت شامل فرما. اس پاک ذکر دا صدقہ ساڈے چھوٹے بڑے گناہ معاف فرما. میرا اللہ محبت اہل بیت عطا فرما. میرا اللہ معرفت محمد و اہل بیت محمد عطا فرما. میرا اللہ غم حسین علیہ السلام عطا فرما. قابل احترام، بہت بہت قابل احترام بانیان مجلس دے رزق اولاد اچ خیر و برکت عطا فرما. بھائی صفدر عباس صاحب اور یاسر رضا صاحب اور ان باقی ماندہ برادران دیاں توفیقات وچ اضافہ فرما. اس پاک ذکر واسطے اس بستی نو آباد فرما اور اس عظیم مجلس نو اپنے عظیم مقصد دے تحت دربار آل رسول اچ قبول و منظور فرما. وارث دا جل ظہور فرما. یا رب محمد مال محمد صلی اللہ محمد مال محمد واجل فرجا آل محمد. ایک بہت سونی صلوات پڑھو. درود پاک دے ذریعے مجلس پاک اچ اپنی اپنی حاضری درج فرماؤ، شمولیت فرماؤ، اچھی آواز نال صلوات. جتنا بڑا مجمع ہے اتنی بڑی صلوات پڑھو. انج صلوات پڑھو نا گناہ معاف ہو. میں اونچی آواز نال صلوات. شاباش شاباش. اعوذ باللہ من الشیطان الرجیم. بسم اللہ الرحمن للہ رب العالمین والصلاة والسلام علی
اشرف الانبیاء والمرسلین سہڑی صلوات شفیع المذنبین و خاتم النبیین بالقاسم محمد شاباش وما ارسلناك الا رحمت للعالمين نبی ذات سلوا والصلاة والسلام على حسین الغریب شہید لچان بے عرض کربلا و لوگو کفن کوئی نہیں ملیا ویسے دے رہا ہوں الذي قال وقت ودائه من الخيام يا زينب ويوم كل صوم ويا سكينة عليكن مني سلام هنا الله وسدے رہو جی رون واسطے ہوندیاں نی مجلس ہاں شیعہ سنیو کوئی بڑا وڈا مظلوم زہرا دا لال سارے بندے شامل ہو سن رہے ہو آونے میرے نال نیاز حسین کوئی بندہ مجلس سے شرما کے نہ روے اللہ زی جسم ہو اریان جند تن دے کپڑے لٹے گئے ہائے ہائے سارے ہائے کیتی وسدے رہو جی وسدے رہو جی الذي وصله دمه جند جسم دا خون اس دا غسل بنیا اے سونی ہے کی الذي حرمه اسیرون فلکوفت و شام کوٹلی مغلا علیا جدیاں بیڑی رول گیا اے مجلس اللہ پتران دا کوئی غم نہ ہو تھانو سارے نو پتا ہے میں فالتو گل نہیں کریں دا میں صرف مجلس پڑھدا ہونا روز پیو آؤ میرے نال حکم دی تمیل کر لگا پہلا وین کر لگا 1400 سال تو آج تائی او باؤں ڈٹھے ہیں نمیات چمینے او وچوں قبرستان جنازے والدے نہیں دیکھے زفار کہیں ہاں ماتم سواب ہے جنازے آتے لاشاں تے ماتم سونا لگدا ہے وچوں قبرستان میرے نال جناب والا او وچوں قبرستان جنازے والدے نہیں دیکھے زفار
ਕਹਿੰਦੇ ਹੋਇਆ ਕਿਆ ਮੈਂ ਪਿਆ ਦਾ ਇੱਕੋ ਬੱਲਿਆ ਏ ਮਈਆ ਬਤੂਲ ਦੇ ਚੰਦਾ ਅੱਲਾ ਨਸਲ ਆਬਾਦ ਹੋਵੇ ਮਾਤਮ ਸਵਾਬੇ ਓ ਜਿਹਦੇ ਹਿਨ ਹਾਲਾਤ ਸੁਣੀ ਉਹ ਜਾਂਦੇ ਕਫਨ ਚ ਤੀਰ ਦੀਆਂ ਨੋਗਾਂ ਛਿੱਕਦੇ ਹੱਥ ਥੱਕ ਗਏ ਹਨ ਵਸਦੇ ਰਵੋ ਵਸਦੇ ਰਵੋ ਵਸਦੇ ਰਵੋ ਕਦੀ ਵੀ ਨਾ ਰੋਵੋ ਜਦੋਂ ਰੋਵੋ ਬੀਬੀ ਦੇ ਪੁੱਤਰਾਂ ਨੂੰ ਰੋਵੋ ਮੈਂ ਨੌਕਰ ਹਾਂ ਮੈਂ ਨੌਕਰ ਜੋ ਹੋਇਆ ਜਲ ਜਲ ਕੇ ਰੋ ਬੀਬੀ ਦਾ ਵਾਸਤਾ ਜਿਹੜਾ ਸ਼ੀਆ ਜੰਮਦਾ ਹੈ ਸਾਰੀ ਜ਼ਿੰਦਗੀ ਰੋਂਦਾ ਹੈ ਮੈਂ ਪਿਆ ਦਾ ਇੱਕੋ ਬੱਲਿਆ ਏ ਮਈਆ ਬਤੂਲ ਦੇ ਚੰਦਾ ਐ ਸੋਹਣੀ ਮਜਲਿਸ ਉਹ ਜਾਂਦੇ ਹਿਨ ਹਾਲਾਤ ਸੁਣੀਂਦੇ ਜਾਂਦੇ ਕਫਨ ਚੋਤੀ ਹਾਏ ਹਾਏ ਜਾਂਦੇ ਕਫਨ ਚੋਤੀ ਇੰਜ ਜਨਾਜ਼ੇ ਹੁੰਦੇ ਨੇ ਦੀਆਂ ਨੋਕਾਂ ਛਿੱਕਦੇ ਹੱਥ ਥੱਕ ਗਏ ਹਾਂ ਭੈਣੀ ਮੈਂ ਸਦਕੇ ਆਵਾਂ ਇਹੋ ਗਰਜ਼ੇ ਮਜਲਿਸ ਹੈ ਜਿੱਥੇ ਕੋ ਹੋਵੇ ਉੱਥੇ ਗਰੀਬਾਂ ਨੂੰ ਰੋਵੇ ਰੋਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈ ਅੱਲਾ ਕਦੀ ਵੀ ਨਾ ਰੋਵੋ ਜਦੋਂ ਰੋਵੋ ਬੀਬੀ ਦੇ ਪੁੱਤਰਾਂ ਨੂੰ ਰੋਵੋ ਬਸ ਮੇਰੇ ਨਾਲ ਨਾਲ ਆਉਣਾ ਹੋਰ ਮੈਂ ਕੁਝ ਨਹੀਂ ਮੰਗਦਾ ਕੋਈ ਲੰਮਾ ਮਜਲਿਸ ਦਾ ਜ਼ਾਇਆ ਨਾ ਹੋਵੇ ਸਤਾਵੀ ਸਫਰ ਮਗਰਬ ਦਾ ਵੇਲਾ ਮੁਸੱਲੇ ਤੇ ਬਹਿ ਕੇ ਪਿਆ ਤੜਪਦਾ ਹੈ ਜ਼ਹਿਰ ਮਿਲ ਗਈ ਜਿਗਰ ਤੇ ਹੱਥ ਰੱਖ ਕੇ ਜੋਧਾ ਦੇ ਪਾਸੇ ਦੇਖ ਕੇ ਫਰਮੈਂਦੇ ਨੇ ਕਿਹੜੇ ਜੁਰਮ ਚ ਮੇਰੇ 4 ਸਾਲਾਂ ਦੇ ਪੁੱਤਰ ਨੂੰ ਯਤੀਮ ਬਣਾਇਆ ਹਾਏ ਹਾਏ ਇਹ ਸੋਹਣਾ ਸੁਣਿਆ ਨੌਜਵਾਨਾਂ ਸੁਣਦੇ ਬੈਠੇ ਹੋ ਜੋਧਾ ਮਲਾਉਣਾ ਦੇ ਪਾਸੇ ਦੇਖ ਕੇ ਫਰਮੈਂਦੇ ਨੇ ਮੈਡੇ ਅਮਨ ਪਸੰਦ ਖਾਮੋਸ਼ੀ ਤੂੰ ਹਾਏ ਹਾਏ ਉਹ ਨਾ ਜਾਇਜ਼ ਮੁਫਾਦ ਉਠਾਏ ਮੇਰੇ ਕਾਤਲ ਨਾਲ ਮੁਲਵਸ ਥੀ ਕੇ ਮੇਰੇ ਕਤਲ ਦੇ ਵਿੱਚ ਹੱਥ ਬੈਠਿਓ ਮਾਤਮੀ ਮੇਰਾ ਪੀਰਾ ਦਾ ਏ ਜਾਂਦਾ ਅੱਜ ਤਾਈ ਪਾਸਾ ਜ਼ਖਮੀ ਏ ਕਰੋ ਮਾਤਮ ਗਰੀਬਾਂ ਦਾ ਕਬਰ ਦੇ ਵਿੱਚ ਤੜਪਾਏ ਬੇਮੌਸਮ ਅਲਫਾਜ਼ ਯਤੀਮੀ ਦਾ ਮੇਰੇ ਕਾਸਿਮ ਨਾਲ ਲਿਖਾ ਜਵਾਬ ਦੇ ਕਿਹੜੇ ਜੁਰਮ ਚ ਮੇਰੀ ਔਲਾਦ ਨੂੰ ਯਤੀਮ ਬਣਾਏ ਹਾਏ ਹਾਏ ਕੋਈ ਇੱਕ ਵਾਰੀ 100 ਵਾਰੀ ਬਿਰਾ ਦਾ ਮਈਅਤ ਹੋਵੇ ਬੇਣਾ ਜ਼ਰੂਰ ਆਉਂਦੀਆਂ ਜੋਲੀ ਫੈਲਾ ਕੇ ਬਾਨੀ ਮਜਲਿਸ ਮੇਰਾ ਬਿਰਾ ਹੈ ਜੋਲੀ ਫੈਲਾ ਕੇ ਦੁਆ ਮੰਗ ਅਸ਼ਾਲ ਮੁਸਾਫਰ ਸ਼ਾਮ ਤਸ਼ਰੀਫ ਲੈ ਮੈਂ ਪਿਆ ਦਾ ਜਾਂਦਾ ਅੱਜ ਤਾਈ ਪਾਸਾ ਜ਼ਖਮੀ ਏ ਬੈਠੇ ਹੋ ਉਹ ਕਬਰ ਦੇ ਵਿੱਚ
ਤੜਪਾਏ ਬੇਮੌਸਮ ਲਫਾਜ਼ ਆਏ ਹਾਏ ਦੁਆ ਮੰਗੋ ਸ਼ਾਲਾ ਛੋਟੀ ਉਮਰ ਚ ਯਤੀਮ ਕੋਈ ਨਾ ਹੋ ਬੇਮੌਸਮ ਲਫਾਜ਼ ਯਤੀਮੀ ਦਾ ਮੇਰੇ ਕਾਸਿਮ ਨਾਲ ਲਿਖਾ ਆਏ ਹਾਏ ਹਾਏ ਇਹ ਹੈ ਮੇਰੀ ਅੱਜ ਦੀ ਸਾਰੀ ਮਜਲਿਸ ਜਿਸ ਵਾਸਤੇ ਮੈਂ ਹਾਜ਼ਰ ਹੋਇਆ ਮੈਨੂੰ ਜਨਾਬ ਦੀਆਂ ਸੋਹਣੀਆਂ ਰੋਂਦੀ ਅੱਖਾਂ ਦੀ ਜ਼ਿਆਰਤ ਨਸੀਬ ਹੋ ਗਈ ਅੱਲਾ ਰੋਵਣ ਵਾਲਿਆਂ ਦੇ ਘਰ ਆਬਾਦ ਹੋਵੇ ਰੋਵਣ ਵਾਲਿਆਂ ਦੀ ਨਸਲ ਆਬਾਦ ਹੋਵੇ ਰੋਵਣ ਵਾਲਿਆਂ ਦੇ ਵਿਹੜੇ ਵਸੇ ਰੋਵਣ ਵਾਲਿਆਂ ਦੀ ਔਲਾਦ ਦੀ ਜ਼ਿੰਦਗੀ ਹੋਵੇ ਇਸ ਪਾਕ ਗਮ ਵਿੱਚ ਰੋਣ ਵਾਲੇ ਦੁਨੀਆਂ ਦੇ ਕਿਸੇ ਗਮ ਵਿੱਚ ਨਾ ਰੋਵੇ ਰੋਣ ਵਾਲਿਆਂ ਦੇ ਆਪਣੇ ਸ਼ਹਿਰ ਆਪਣੀਆਂ ਬਸਤੀਆਂ ਆਪਣੀਆਂ ਇਮਾਮ ਬਾਰਗਾਵਾਂ ਹੋਵੇ ਜਿੱਥੇ ਇਹਨਾਂ ਨੂੰ ਰੋਵਣ ਤੂੰ ਰੋਕੇ ਕੋਈ ਨਾ ਮੇਰੇ ਬਜ਼ੁਰਗੋ ਸੱਕਿਆਂ ਵੀਰਾਂ ਦੀਆਂ ਲਾਸ਼ਾਂ ਤੋਂ ਭੇਣੀ ਚੁੱਪ ਕਰਕੇ ਸ਼ਾਮ ਸੁਣਦੇ ਹੋ ਹਜ਼ੂਰ ਵਾਲਾ ਕਰਬਲਾ ਮਾਵਾਂ ਦੇ ਸਾਹਮਣੇ ਪੁੱਤਰ ਮਾਰੇ ਨੇ ਤੇ ਸ਼ਾਮ ਵਿੱਚ ਪੁੱਤਰ ਦੇ ਸਾਹਮਣੇ ਮਾਵਾਂ ਮਾਰ ਛੋੜੇ ਹਾਏ ਹਾਏ ਤਸ਼ਰੀਫ ਰੱਖੋ ਜਨਾਬ ਜਿੱਥੇ ਜਗ੍ਹਾ ਮਿਲ ਜਾਵੇ ਉੱਥੇ ਤਸ਼ਰੀਫ ਰੱਖ ਲਿਆ ਕਰੋ ਕਾਬਲ ਇਤਰਾਮ ਹੁੰਦੇ ਨੇ ਲੋਕ ਜਿਹੜੇ ਗਰੀਬ ਕਰਬਲਾ ਦੀ ਸਫ਼ੇ ਆਜ਼ਾਦ ਆਉਂਦੇ ਇਹਨਾਂ ਦਾ ਬੜਾ ਇਤਰਾਮ ਹੈ ਦੌੜ ਦੌੜ ਕੇ ਲੋਕ ਗਰੀਬ ਨੂੰ ਰੋਵਣ ਵਾਸਤੇ ਪੈ ਜਾਂਦੇ ਮੇਰੇ 35-40-45 ਸਾਲਾਂ ਤੋਂ ਵੀ ਜ਼ਿਆਦਾ ਇਸ ਪਾਕ ਮੈਂਬਰ ਦੀ ਨੌਕਰੀ ਕਰਦਿਆਂ ਵਕਤ ਗੁਜ਼ਰ ਗਿਆ ਬਚਪਨ 'ਚ ਮੈਂ ਇੱਥੇ ਆਇਆ ਹਾਂ ਇਕੱਠਿਆਂ ਜ਼ਿੰਦਗੀ ਗੁਜ਼ਰੀ ਹੈ ਬਹੁਤ ਖੂਬਸੂਰਤ ਮਜਲਿਸ ਹੈ ਮਾਵਾਂ ਭੈਣਾਂ ਧੀਆਂ ਹਰ ਕੋਈ ਆਪਣੀ ਆਪਣੀ ਜਗ੍ਹਾ 'ਤੇ ਬਹਿ ਕੇ ਬੜੇ ਸਲੀਕੇ ਨਾਲ ਮਜਲਿਸ ਨੂੰ ਸਮਾਪਤ ਫਰਮਾ ਰਿਹਾ ਹੋ ਸਕਦਾ ਮਾਵਾਂ ਦੇ ਰਲੇ ਕੋਈ ਦੂਸਰੇ ਮਜ਼ਹਬ ਦੀਆਂ ਮੇਰੀਆਂ ਧੀਆਂ ਕਿਸੇ ਮੰਨਤ ਵਾਸਤੇ ਮਜਲਿਸ 'ਚ ਆਈਆਂ ਹੋਵਣ ਜਾਂ ਤੁਹਾਡੇ ਨਾਲ ਤੁਹਾਡੇ ਸਾਥ ਸੰਗ ਨਾਲ ਕੋਈ ਹੋਰ ਕਿਸੇ ਮਜ਼ਹਬ ਦੇ ਬੰਦੇ ਮਜਲਿਸ 'ਚ ਆਏ ਹੋਵਣ ਇਹ ਅੱਜ ਮੈਂ 45 ਸਾਲ ਦੇ ਬਾਅਦ ਕੁਰਾਨ ਸਿਰ 'ਤੇ ਰੱਖ ਕੇ ਪਿਆ ਆਖਣਾ ਅਗਰ ਮੇਰੀ ਆਵਾਜ਼ ਕਿਸੇ ਬੰਦੇ ਦੇ ਕੰਨ ਤੱਕ ਨਹੀਂ ਪਹੁੰਚੀ ਤੇ ਉਹ ਸੁਣ ਲਵੇ ਨਬੀ ਦਾ ਕਲਮਾ ਪੜਨ ਵਾਲਿਓ ਮੋਈਆਂ ਨਹੀਂ ਮਾਰੀਆਂ ਗਈਆਂ ਨੇ ਰਸੂਲ ਸੁਣ ਰਹੇ ਹੋ ਸਾਰੇ ਸ਼ਾਮਿਲ ਹੋ ਬੋਲੋ ਮੇਰੇ ਨਾਲ ਜਵਾਬ ਦਿਓ ਕਿਸੇ ਕੋਲੇ ਹੋਵੇ ਤਾਂ ਨਹੀਂ ਕਤਲ ਹੋਈਆਂ ਮੁਹੰਮਦ ਦੀਆਂ ਧੀਆਂ ਮਾਂ ਨੂੰ ਮਦੀਨੇ ਵਿੱਚ ਰਵਾ ਰਵਾ ਕੇ ਮਾਰਿਆ ਨੇ ਧੀ ਨੂੰ ਸ਼ਾਮ ਦੇ ਰਾਵਾਂ ਵਿੱਚ ਇਹਨਾਂ ਬੇਵਾਰਿਸ ਸਮਝ ਕੇ ਮਾਰੀਆਂ ਨੇ ਨਾ ਤੇ ਕਰਬਲਾ ਤੇ ਨਜਫ ਤੇ ਰਾਵਾਂ ਤੇ ਦੀਦ ਮਾਰ ਇੰਜ ਪੇ ਹਾਲਾਤ ਤੇ ਜ਼ਮਾਨਾ ਮੈਨੂੰ ਨਜ਼ਰ ਪੇ ਆਉਂਦੇ ਨੇ ਇੰਜ ਪਿਆ ਮੈਨੂੰ ਲੱਗਦਾ ਜੋ ਮਰਤ ਜਿਸ ਤੇ ਜ਼ੀਨ ਰੱਖੀ ਬੈਠਾ ਇਸ ਪਾਕ ਵਿਹੜੇ ਦਾ ਮੁੰਤਕਿਮ ਅੱਬਾਸ ਨੂੰ ਪਿਆਦਾ ਅੱਬਾਸ ਬਾਬੇ ਅਲੀ ਦੀ ਜ਼ੁਲਫਕਾਰ ਸੰਭਾਲ ਮੈਂ ਮਦੀਨੇ ਨੂੰ ਸ਼ੁਰੂ ਹੋਵਣਾ ਹੈ ਤੇ ਮੈਂ ਕਬਰ 'ਚ ਉਠਾ ਕੇ ਪੁੱਛਣਾ ਕਿਉਂ 4 ਘੰਟੇ ਖਲਵਾਈ ਤੂੰ ਬੇਵਾਰਸ ਸਮਝ ਕੇ ਮਾਰੀਆਂ ਨੇ ਨਾ ਤਿਆਰੀ ਕਰ ਹੁਣ ਵਕਤ ਨੇੜੇ ਆ ਗਿਆ ਇਹ ਜਿਨ੍ਹਾਂ ਨੂੰ ਕਦੀ ਰੋਵਣ ਵਾਲੀ ਕੌਮ ਤੇ ਕਦੀ ਬੁਜ਼ਦਿਲ ਕੌਮ ਆਖਣਾ ਬਦਬਖਤਾ ਇਹ ਤੇ ਉਸਦੇ ਇਸ਼ਾਰੇ ਤੇ ਮਿੱਟੀਆਂ ਤੇ ਬਹਿ ਕੇ ਜ਼ਿੰਦਗੀ ਗੁਜ਼ਾਰ ਇਹ ਤੇ ਉਸਦੀ ਇੰਤਜ਼ਾਰ 'ਚ ਬੈਠੇ ਹੋਏ ਨੇ ਕਿਹੜੇ ਵੇਲੇ ਕਾਬੇ ਦੀ ਛੱਤ ਤੋਂ ਐਲਾਨ ਹੋਵੇ ਸ਼ੀਓ ਮੈਂ ਆ ਗਿਆ
सुन रहे हो मकसद मजलिस अर्ज कर रहे हैं टल्ले मारन वास्ते नहीं ना दिहाड़ी लाने वास्ते ओ वक्त गुजर गया क्यों शाम च उजड़ के आके धी अली दी आप फरमाया मेरे भिरा दी मजलिस कराओ क्यों अपने आप ते हर बंदे नु गौर करना पै जाएगा वरना वारिस आवन वाला है हाय हाय करोड़ा कट्ठे हो गए ने ते हो सकदा है इस दफा ही आख दे वे मैं आ गया केड़े वेले करवट बदल लवे ओ आवन च बा इख्तियार है मता भूलिया बैठा इस तो पहले अपनी हैसियत क्लीयर कर लै शिया नौजवान ते मेरियां परदादार मामा भेणा धियां हर शिया अपनी हैसियत क्लीयर कर लवे अपने आप नु दस लवे और जमाने नु भी समझा लवे ते मैनु भी समझा लवे तू बेकफन लाशां ते रोवण वाला है या तू मारन वालियां दे नाल वारिस तुसी बुलाओ फिर भी वारिस आवना है कोई ना बुलावे उस ते फिर भी आवना है के पे समझना है जमाने ते हुकूमत इलाहिया दा कयाम नहीं हो तेरा मेरा बेगुना खून नहीं पचना ते ए ते 72 लाशां बेकफन पईया तड़पदियां ने करबला ओए होए सुन रहे हो जनाबे वाला वक्त थोड़ा रह गया मैं इतला प्या करे ना जिंदगी दा कोई पता नहीं केड़े मोड़ ते मुक जावे अल्लाह मैनू थानू मेरी थोड़ी औलाद नो 12वें दे पाक लश्कर शामिल फरमा ते झोली फैला के मंगण वाली दुआए मता कोई बंदा पेशावराना रकाबत पे समझदा होवे तौबा मेरी लख ते हजार वारी दूसरा सा ना आवे हर वेले हर मां दा हक बनदा है हर बाप दा हक बनदा है जिन्हां दियां झोलियां विच जिन्हां ते करम है पाका औलाद दित्ती है उन्हां दा हक बनदा है मरन तो पहले अपनी औलाद नूं समझा के जावें अल्लाह मैनू थानू मेरी थानी औलाद नूं आखरी सांस तक मौला अमीर अल मोमिनीन दी विलायत ते कायम रख ये बंदा बहुत पढ़िया होवे मजलिस च भी मेरी हकीर दी गल सुन लवे बस बहुत पढ़िया होवे सुने जरूर थोड़ा पढ़िया होवे ते वह भी सुन लवे जरूर विलायत अमीर अल मोमिनीन दे बगैर निभणी कोई नहीं अल्लाह बानिया ने मजलिस नु रंग लावे कोशिश में पिया करना बाकी जिंदगी कतन कतन मिंबर पाक ते कोई फजूल कोई फालतू गल एक लम्मा में मैं जनाब दा जाया नहीं करना चाहता ये परसों 27 सफर है जड़ वे रात निसफ दे करीब पहुंची है ना ते जिगर दे टुकड़े थोड़े दूजे इमाम दे खून दी उल्टी नाल बाहर आवने शुरू होए मैं मजलिस पढ़ना चाहना एक गल ज़हन च रखनी मैं मजलिस अर्ज करना चाहना एक एक लम्मा मैं गुजारिश पिया करे ना जिगर दे टुकड़े खून नाल जड़े वेले बाहर आवने शुरू होए ने ना ते परेशान हो गई नौ अली दी ते मेरे मौला सर चा के बोल ते सकदा नहीं औखा सौखा बोलिया ते कासिम दी पाक माँ दे पासे देख के फरमेंदे ने कासिम दी माँ जे वस लगदे ना ते मेरियां भेणां नूं जल्दी बुला हुण मैं बचदा कोई नहीं बह जाओ मजलिस च गल नहीं करी दी जिसनूं पता है नाल दे नूं जरूर दसे जिसनूं पता है जिस बेचारे नूं पता ही नहीं
ਉਹਨੂੰ ਫਿਰ ਮੈਂ ਕੀ ਆਖਾਂ। ਜੇ ਵਸ ਲੱਗਦਾ ਤੇ ਮੇਰੀਆਂ ਭੈਣਾਂ ਨੂੰ ਬੁਲਾ, ਹੁਣ ਮੈਂ ਬਚਦਾ ਕੋਈ ਨਹੀਂ। ਸ਼ੀਆ ਨੌਜਵਾਨ, ਇਸ ਤੁਹਾਡੇ ਇਮਾਮ ਨੂੰ ਜ਼ਿੰਦਗੀ ਵਿੱਚ ਅਗਰ ਮੈਂ ਕੰਮ ਅਜ਼ ਕੰਮ ਦੱਸਾਂ ਨਾ ਕਿਤਨੀ ਮਰਤਬਾ ਜ਼ਹਿਰ ਮਿਲੀ ਹੈ, ਅਤੇ ਨੌਜਵਾਨ ਕਾਗਜ਼ ਕਲਮ ਦਵਾ ਚਾ, ਇਸ ਤੇਰੇ ਇਮਾਮ ਨੂੰ ਮੁਸਲਮਾਨਾਂ ਜ਼ਿੰਦਗੀ 'ਚ 9 ਵਾਰ ਜ਼ਹਿਰ ਦਿੱਤਾ। ਇਹ ਮੈਂ ਥੋੜ੍ਹੀ ਤੋਂ ਥੋੜ੍ਹੀ ਤਾਦਾਦ ਪਿਆ ਦੱਸਣਾ, ਕਿਤਾਬਾਂ 'ਚ ਇਸ ਤੋਂ ਜ਼ਿਆਦਾ ਲਿਖਿਆ ਹੋਇਆ। ਅਤੇ ਇਤਨਾ ਮੁਤਮੈਨ ਮਿਜ਼ਾਜ ਇਮਾਮ ਹੈ, ਹਰ ਬਾਰ ਕੋਸ਼ਿਸ਼ ਕਰਦਾ ਰਿਹਾ ਹੈ ਮੇਰੀਆਂ ਭੈਣਾਂ ਨੂੰ ਪਤਾ ਨਾ ਲੱਗੇ। ਹਾਏ ਹਾਏ ਹਾਏ, ਕਿਸੇ ਨਾਲ ਸਾਰੀ ਜ਼ਿੰਦਗੀ ਕਦੀ ਉੱਚਾ ਨਹੀਂ ਬੋਲਿਆ। ਇੱਥੋਂ ਤੱਕ ਬਜ਼ੁਰਗ ਲੋਕਾਂ ਦਾ ਫਰਮਾਨ ਹੈ, ਇਸ ਤੇਰੇ ਇਮਾਮ ਨੇ ਆਪਣੀ ਸਾਰੀ ਜ਼ਿੰਦਗੀ 'ਚ ਕਦੀ ਆਪਣੀ ਸਵਾਰੀ ਨੂੰ ਵੀ ਸਖਤੀ ਨਾਲ ਚਾਬਕ ਨਹੀਂ ਮਾਰੀ। ਅੱਜ ਪਿਆਦਾ ਹੈ ਕਾਸਿਮ ਦੀ ਮਾਂ, ਜੇ ਵਸ ਲੱਗਦੇ ਤੇ ਮੇਰੀਆਂ ਭੈਣਾਂ ਨੂੰ ਬੁਲਾ, ਹੁਣ ਮੈਂ ਬਚਦਾ ਕੋਈ ਨਹੀਂ। ਬਿਸਮਿਲਾ ਕਰ। ਹਾਏ ਹਾਏ, ਇਹ ਸੋਹਣਾ ਪਾਕ ਮਾਹੌਲ, ਇਹ ਪਾਕ ਹੋਵੇ, ਹੋਰ ਕੋਸ਼ਿਸ਼ ਨਾਲ ਇਸ ਨੂੰ ਪਾਕ ਕਰੋ, ਇਸ ਵਿੱਚੋਂ ਬਨਾਵਟ ਨੂੰ ਦੂਰ ਸੱਟੋ, ਇਮਾਨ ਪੇਸ਼ ਕਰੋ ਇਮਾਮ ਹੁਸੈਨ ਨੂੰ, ਉਹ ਤੇਰੇ ਮੇਰੇ ਕੰਮ ਆਉਣਾ। ਬੀਬੀ ਦਾ ਵਾਸਤਾ ਮੇਰੇ ਨਾਲ ਨਾਲ ਆਉਣਾ। ਅਰਜ਼ ਕੀਤਾ, ਬੁਲੈਨੀ ਆ ਤੁਹਾਡੀਆਂ ਭੈਣਾਂ ਨੂੰ? ਫਰਮਾਇਆ, ਆਪ ਨਾ ਲੱਗੀ ਵਈਏ। ਮੈਂ ਦੇਖ ਆਇਆ ਦਰਵਾਜ਼ੇ ਦੇ ਬਾਹਰੋਂ ਅੱਬਾਸ ਖਲੋਤਾ ਪਾਰੇ ਦਿੰਦਾ, ਮਤਾ ਅੱਧ ਰਾਤ ਵੇਲੇ ਗਾਜ਼ੀ ਦੀ ਨਜ਼ਰ ਤੇਰੇ ਇਹਨਾਂ ਖੁੱਲੇ ਵਾਲਾਂ ਤੇ ਪੈ ਜਾ। ਬਹਾਦਰ ਤੇ ਗੈਰਤਮੰਦ ਪੁੱਤਰ ਅਲੀ ਦਾ ਮਤਾ ਮਰਨ ਤੋਂ ਪਹਿਲੇ ਨਾ ਮਰ ਜਾਵੇ। ਪੇਰ ਪਕੜ ਕੇ ਨੂੰ ਅਲੀ ਦੀ, ਫਰਮਾਇਆ ਬਾਰ ਬਾਰ ਆਖ ਵੀ ਰਹੇ ਹੋ, ਫਰਮਾ ਵੀ ਰਹੇ ਹੋ, ਮੇਰੀਆਂ ਭੈਣਾਂ ਨੂੰ ਬੁਲਾ, ਮੇਰੀਆਂ ਭੈਣਾਂ ਨੂੰ ਬੁਲਾ, ਤੇ ਵੰਜਣ ਵੀ ਨਹੀਂ ਦਿੰਦੇ, ਮੈਂ ਕੀ ਕਰਾਂ? ਫਰਮਾਇਆ ਮੇਰੀ ਗਰਜ਼ ਹੈ, ਮੇਰਾ ਕਾਸਿਮ ਕਿੱਥੇ? ਹਾਏ ਹਾਏ, ਸਾਰਿਆਂ ਤੇ ਹਾਏ ਅਜੇ ਵੀ ਨਹੀਂ ਨਾ ਕੀਤੀ, ਤੇ ਇੱਕ ਜ਼ਾਕਰ ਨੇ ਸਾਰਾ ਦਿਨ ਨਹੀਂ ਪੜ੍ਹਨਾ ਹੁੰਦਾ। ਹਾਂ, ਮੇਰਾ ਕਾਸਿਮ ਕਿੱਥੇ? ਪਹਿਲੇ ਵੀ ਮੈਂ ਆਖਿਆ, ਹੁਣ ਵੀ ਆਪਣੀ ਵੀ ਦੁਆ ਮੰਗਿਆ ਕਰੋ। ਕੀ ਕਰੀਏ, ਬੰਦੇ ਆਖਦੇ ਨੇ ਆਪਣੀਆਂ ਹੀ ਦੁਆਵਾਂ ਮੰਗਦੇ ਰਹਿੰਦੇ ਨੇ, ਕੀ ਕਰੀਏ? ਫਿਰ ਕਿੱਧਰ ਜਾਈਏ ਤੇ ਕਿਹਦੇ ਕੋਲੋਂ ਜਾ ਕੇ ਮੰਗੀਏ? ਫਿਰ ਇਹਨਾਂ ਕੋਲੋਂ ਮੰਗਣਾ। ਦੁਆ ਮੰਗੋ, ਸ਼ਾਲ ਛੋਟੀ ਉਮਰ 'ਚ ਯਤੀਮ ਕੋਈ ਨਾ ਹੋ। ਤੁਰੀ ਮਾਂ ਜਿੱਥੇ 4 ਸਾਲਾਂ ਦਾ ਹੋਣ ਵਾਲਾ ਯਤੀਮ ਸੁੱਤਾ ਹੋਇਆ ਹਾਂ, ਮੋਢਾ ਹਿਲਾ ਕੇ ਆਦੀ, ਕਾਸਿਮ ਜਾਗ, ਮਦੀਨਾ ਉਜੜਨ ਵਾਲਾ। ਇਹ ਸੋਹਣਾ ਸੁਣਿਆ, ਇਹ ਸੋਹਣਾ ਸੁਣਿਆ, ਅੱਲਾ ਕਦੀ ਵੀ ਨਾ ਰੋਵੇ। ਹਾਏ ਹਾਏ, ਕਾਸਿਮ ਜਾਗ, ਯਤੀਮ ਹੋਣ ਵਾਲਾ, ਨਹੀਂ ਜਾਗਿਆ। ਤ੍ਰੀਜੀ ਹੱਕਲ ਬੁਲੰਦ ਕਰਕੇ ਆਦੀ, ਕਾਸਿਮ ਮੇਰਾ ਲਾਲ, ਜਾਗ ਜਾਗ, ਉਹ ਮੇਰਾ ਬਚੜਾ, ਮਾਂ ਬੇਵਾ ਹੋਣ ਵਾਲੇ। ਜਿਹੜਾ ਮਾਂ ਦੀਆਂ 3 ਹਕਲਾਂ ਨਾਲ ਨਹੀਂ ਜਾਗਿਆ, ਇਸ ਤੋਂ ਸੋਹਣੀ ਮੈਂ ਕਿਵੇਂ ਮਜਲੇ ਸਰਜ਼ ਕਰਾਂ? ਸੁੱਤੇ ਪੁੱਤਰ ਨੂੰ ਚਾਹ ਕੇ ਨੂੰ ਅਲੀ ਦੀ, ਜਿਹੜੇ ਵੇਲੇ ਹਸਨ ਇਮਾਮ ਦੇ ਸੀਨੇ 'ਤੇ ਆ ਕੇ ਲਿਟਾਇਆ ਨਾ, ਬਸ ਪਿਓ ਦੇ ਸੀਨੇ ਨਾਲ ਸੀਨਾ ਲੱਗਣਾ ਹਾ। 4 ਸਾਲਾਂ ਦਾ ਪੁੱਤਰ ਪਿਓ ਦੇ ਸੀਨੇ 'ਤੇ ਤੜਪਿਆ, ਅਤੇ ਸੋਹਣੀ ਦਾੜੀ 'ਤੇ ਹੱਥ ਰੱਖ ਕੇ ਆਦਾ, ਬਾਬਾ ਅੱਜ ਤੇਰਾ ਸੀਨਾ ਇਤਨਾ ਗਰਮ ਕਿਆ? ਇਹ ਬੜਾ ਸਮਝਦਾ ਨੌਜਵਾਨੋ, ਆਇਓ ਨਾ ਮਾਤਮ ਵਾਸਤੇ। ਕੋਈ ਬੰਦਾ ਮਜਲਿਸ ਸ਼ਰਮਾ ਕੇ ਨਾ ਰੋਵੇ, ਮੇਰੀਆਂ ਪਰਦਾਦਾਰ ਮਾਵਾਂ ਸ਼ਰਮਾ ਕੇ ਉਹ ਬੰਦਾ ਮਜਲਿਸ 'ਚ ਰੋਵੇ ਜਿਸ ਨੂੰ ਪਤਾ ਨਾ ਹੋਵੇ ਜੋ 36 ਸ਼ਹਿਰਾਂ ਵਿੱਚ ਅਲੀ ਦੀਆਂ ਧੀਆਂ ਰੋਂਦੀਆਂ ਰਹੀਆਂ। ਅਲਮਾਨ ਅਲਮਾਨ ਅਲਮਾਨ, ਮੈਂ ਬਿਸਮਿਲਾ ਕਰਾਂ। ਫਰਮਾਇਆ ਸੰਪੋ, ਹੋ ਸਕਦਾ ਕੱਲ ਪਿਓ ਦਾ ਸੀਨਾ ਮੁਯਸਰ ਨਾ ਹੋਵੇ। ਰਾਤ ਬਿਲਾਖਰ ਮੇਰੇ ਬਜ਼ੁਰਗੋ ਢਲ ਗਈ, 27-28 ਸਫ਼ਰ ਦੀ ਦਰਮਿਆਨੀ ਰਾਤ, ਪਾਕ ਸੈਣ ਵਾਰਿਸ ਦੀ ਹਾਲਤ ਵੇਖੀ, ਤੁਸਾਂ ਮੇਰੇ ਵਾਲੇ ਪਾਸੇ ਵੇਖਣਾ, ਮੈਂ ਆਪਣੇ ਘਰ ਖਲੋਤਾ, ਆਪਣੀ ਮਰਜ਼ੀ ਨਾਲ ਖਲੋਤਾ। ਵਾਰਿਸ ਦੀ ਹਾਲਤ ਵੇਖੀ ਅਤੇ ਪੁੱਤਰ ਨੂੰ ਪਿਓ ਤੋਂ ਜੁਦਾ ਕਰਕੇ ਨਾ, ਇਹ ਆਸਤੀਨਾ ਉਲਟੀਆਂ, ਗਿਰੇਬਾਨ ਖੋਲਿਆ, ਮਿੱਟੀ ਦੀ ਬੁੱਕ ਭਰ ਕੇ ਜਿਹੜੇ ਵੇਲੇ ਸ਼ਹਿਜ਼ਾਦੇ ਦੇ ਸਰ ਵਿੱਚ ਪਾਈ ਨਾ,
ਤੇ ਬਿਸਤਰ ਤੇ ਮੇਰਾ ਇਮਾਮ ਤੜਪ ਗਿਆ। ਫਰਮਾਇਆ ਕਾਸਿਮ ਦੀ ਮਾਂ, ਮੇਰੇ ਸਾਹਮਣੇ ਤਾਂ ਮੇਰੇ ਪੁੱਤਰ ਨੂੰ ਯਤੀਮ ਨਾ ਬਣਾ। ਪੈਰ ਪਕੜ ਕੇ ਆਦੀ ਹੈ, ਤਿਲਾ ਤੇਰੀ ਮੌਤ ਦੀ ਹੈ ਤੇ ਇਹ ਅਜੇ 4 ਸਾਲਾਂ ਦਾ ਹੈ। ਹਾਏ ਹਾਏ, ਇਹਦੇ ਬੱਚੇ ਕੋਈ ਮੌਤ ਦਾ ਸੁਨੇਹਾ ਦੇ ਸਕਦੇ ਨੇ? ਉਹ ਵੀ ਬਾਬੇ ਦੀ ਮੌਤ ਦਾ। ਅਲਮਾਨ, ਜੇ ਕੋਈ ਸੁਣਦਾ ਪਿਆ ਹੋਵੇ ਤਾਂ ਸਰ ਚਾਹ ਜੀ, ਮੈਂ ਨੇੜੇ ਆ ਗਿਆ, ਮੈਂ ਸਾਰਾ ਦਿਨ ਤਕਰੀਰ ਤੇ ਨਹੀਂ ਨਾ ਕਰਨੀ, ਇਤਨਾ ਹੀ ਮੇਰਾ ਟਾਈਮ ਹਾ। ਤੁਰਿਆ ਕਾਸਿਮ ਆਪਣੇ ਵਿਹੜੇ ਵਿੱਚ, ਫੁੱਫੀ ਪਾਕ ਦੇ ਵਿਹੜੇ ਦੇ ਪਾਸੇ, ਬਾਬੇ ਪਾਕ ਦੀ ਮੌਤ ਦਾ ਸੁਨੇਹਾ ਲੈ ਕੇ ਤੁਰਿਆ। ਗੁਜਰਾਂਵਾਲੇ ਦੇ ਜ਼ਿਲ੍ਹੇ ਦਾ ਬਹੁਤ ਬੜਾ ਮਜਮਾ, ਚੱਲਦੇ ਕਦਮ ਦਰਵਾਜ਼ਾ ਸਾਨੀ ਜ਼ਹਰਾ ਤੇ ਆ ਕੇ ਰੁਕ ਗਏ। ਫਰਮਾਇਆ ਜਗਾਮੀ ਨਾ, ਪਤਾ ਹੀ ਅੰਦਰੋਂ ਕੌਣ ਬੀਬੀ ਹੈ ਜਿਸ ਦਾ ਸਾਰੀ ਜ਼ਿੰਦਗੀ ਤੇਰਾ ਪਿਓ ਇਤਰਾਮ ਕਰੇਂਦਾ ਰਿਹਾ। ਤਹੱਜਦ ਦਾ ਵੇਲਾ ਕਰੀਬ ਹੈ, ਨਮਾਜ਼ ਕਾਂ ਉੱਠੀ, ਦਰਵਾਜ਼ੇ ਤੇ ਰੋ ਪਵੀ, ਸਮਝ ਵੈਸੀ ਕੋਈ ਯਤੀਮ ਆਇਆ ਖਲੋਤਾ। ਯਤੀਮਾਂ ਤੇ ਗਰੀਬਾਂ ਦੀ ਆਵਾਜ਼ ਬੜੀ ਸੁਣਦੀ ਹੈ ਅਲੀ ਦੀ। ਅੱਲਾ ਜਾਣੇ ਕਿਹੜੇ ਬੰਦੇ ਮੇਰੀ ਗੱਲ ਸੁਣੀ, ਜੇ ਨਹੀਂ ਸਮਝ ਆਈ ਤੇ ਮੈਂ ਫਿਰ ਰੁਕਦਾ। ਮੌਲਾ ਮੀਰ ਮੁਮਿਨੀਨ ਦੀ ਸ਼ਹਾਦਤ ਤੋਂ ਬਾਅਦ ਕਿਤਾਬਾਂ 'ਚ ਮਿਲਦਾ ਹੈ ਬੀਬੀ ਜ਼ੈਨਬ ਪਾਕ ਦੇ ਦਰਵਾਜ਼ੇ ਦਾ ਅਸੂਲ ਹਾ। ਰਾਤ ਵੇਲੇ ਗਰੀਬ, ਮਸਕੀਨ, ਮੁਸਾਫਿਰ, ਯਤੀਮ ਬੀਬੀ ਪਾਕ ਦੇ ਦਰਵਾਜ਼ੇ ਤੇ ਆ ਕੇ ਜਗ੍ਹਾ ਬਣਾਵੇ ਨਾ, ਤਹੱਜਦ ਦੀ ਨਮਾਜ਼ ਤੋਂ ਫਾਰਿਗ ਹੋ ਕੇ ਪਾਕ ਸੈਣ ਫਰਮਾਵੇ, ਅੰਮਾ ਫਿਜ਼ਾ ਵੰਜ ਦੇਖ ਦਰਵਾਜ਼ੇ ਤੇ ਅੱਜ ਕਿਤਨੇ ਸਵਾਲੀ ਹੈ। ਫਿਜ਼ਾ ਦੇ ਜ਼ਰੀਏ ਮੁਸ਼ਕਿਲ ਕੁਸ਼ਾ ਦੀ, ਮੁਸ਼ਕਿਲ ਕੁਸ਼ਾ ਦੀ ਇਹਨਾਂ ਸਵਾਲੀਆਂ ਦੀ ਮੁਸ਼ਕਿਲ ਕੁਸ਼ਾਈ ਫਰਮਾਵੇ। ਆ ਹੁਣ ਮੇਰੇ ਨਾਲ 27-28 ਸਫ਼ਰ ਦੀ ਰਾਤ ਵੀ ਢਲਦੀ ਹੈ। ਫਿਜ਼ਾ ਦੇ ਪਾਸੇ ਦੇਖ ਕੇ ਆਦੀ ਹੈ ਤਹੱਜਦ ਦਾ ਵੇਲਾ। ਫਿਜ਼ਾ, ਅੰਮਾ ਫਿਜ਼ਾ ਮੈਨੂੰ ਪਾਣੀ ਦੇ, ਮੈਂ ਵਜ਼ੂ ਕਰਾਂ, ਮੈਂ ਨਮਾਜ਼ ਪੜ੍ਹਾਂ। ਦਰਵਾਜ਼ੇ ਤੋਂ ਆਵਾਜ਼ ਆਈ ਹੈ, ਫੁੱਫੀ ਅੰਮਾ ਜਲਦੀ ਆ, ਮੇਰੇ ਬਾਬੇ ਨੂੰ ਜ਼ਹਿਰ ਮਿਲ ਗਈ। ਆ ਮਾਤਮ ਸਵਾਬ ਹੈ, ਆ ਮਾਤਮ ਸਵਾਬ। ਮੇਰੇ ਨਾਲ ਨਾਲ ਆਉਣਾ ਨਿਆਜ਼ ਹੁਸੈਨ, ਆਵਾਜ਼ ਆ ਰਹੀ ਹੈ ਸਾਰਿਆਂ ਨੂੰ? ਅੱਛਾ, ਬੀਬੀ ਜ਼ੈਨਬ ਤੋਂ ਪਹਿਲੇ ਫਿਜ਼ਾ ਦੌੜੀ ਦਰਵਾਜ਼ੇ ਤੇ ਪਹੁੰਚੀ, ਦਰਵਾਜ਼ਾ ਲਹਾਇਆ, ਰਾਤ ਦੇ ਹਨੇਰੇ ਵੀ ਸੁਝਾਣ ਨਹੀਂ ਸਕੀ। ਆਦੀ ਏ ਕੌਣ ਏ ਜ਼ਹਰਾ ਦੀਦੀ ਦੇ ਦਰਵਾਜ਼ੇ ਤੇ ਅੱਧ ਰਾਤ ਵੇਲੇ, ਕਿਆ ਕੋਈ ਸਵਾਲੀ ਏ? ਓਏ ਪਿੱਛੇ ਰਹਿ ਗਏ ਹੋ, ਕਾਸਿਮਾ ਦਾ ਦਾਦੀ ਫਿਜ਼ਾ, ਸਵਾਲੀ ਨਾ ਬਣਾ, ਮੇਰੀਆਂ ਫੁੱਫੀਆਂ ਨੂੰ ਜਗਾ, ਮੈਂ ਕਾਸਿਮਾ, ਮੇਰੇ ਬਾਬੇ ਨੂੰ ਜ਼ਹਿਰ ਮਿਲ ਗਈ ਏ, ਅੱਲਾ ਨਸਲ ਆਬਾਦ ਹੋਵੇ, ਅੱਲਾ ਨਸਲ ਆਬਾਦ ਹੋਵੇ। ਮੇਰੇ ਨਾਲ ਹੋ ਜਨਾਬੇ ਵਾਲਾ, ਮੁੱਕ ਗਈ ਮਜਲਿਸ, ਮੈਂ ਕਰੀਬ ਆ ਗਿਆ। ਸੁਣ ਸਕਦੇ ਹੋਵੋ, ਕੋਠਰੀ ਮੁਗਲਾ ਲਿਆਓ ਤੇ ਚਾਦਰਾਂ ਭੁੱਲ ਗਈਆਂ ਨੇ ਅਲੀ ਦੀਆਂ, ਧੀਆਂ ਦੌੜ ਪਈਆਂ ਨੇ ਮੇਰੀਆਂ ਸੈਣੀ। ਤਾਰੀਖ ਆਦੀ ਹੈ ਬੀਬੀ ਜ਼ੈਨਬ ਤੇ ਕੁਲਸੂਮ ਦੇ ਪਹੁੰਚਣ ਤੋਂ ਪਹਿਲੇ ਅੱਬਾਸ ਵੀ ਮੌਜੂਦ ਆਏ, ਮੁਸਲਿਮ ਤੇ ਹਨਫੀਆ ਵੀ ਮੌਜੂਦ ਆਏ, ਮੌਲਾ ਹੁਸੈਨ ਵੀ ਮੌਜੂਦ ਆਏ। ਲੇਕਿਨ ਮੇਰਾ ਮੌਲਾ ਬਿਸਤਰ ਤੇ ਦਰਾਜ਼ ਹੈ, ਮੈਨੂੰ ਦੇਖੀ, ਹਾਂ ਹਾਂ, ਬਾਹਰ ਵਾਲੇ ਦਰਵਾਜ਼ੇ ਦੇ ਪਾਸੇ ਬਾਰ ਬਾਰ ਦੇਂਦੇ, ਬੇਰਾਵਾਂ ਨਾਲ ਗੱਲ ਨਹੀਂ ਕਰੇਂਦੇ, ਬੇਣੀ ਜਲਦੀ ਆਵੇ। ਹਾਏ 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 ਹਾਏ, ਬੇਣੀ ਜਲਦੀ ਆਵੇ ਨ, ਬੇਣੀ ਜਲਦੀ ਆਵੇ ਨ। ਗੁਜਰਾ ਲਿਆ ਲਿਓ, ਜਿਹੜੇ ਵੇਲੇ ਦੋਵੇਂ ਬੇਣੀ ਦੌੜਦੀਆਂ ਨਜ਼ਰ ਆਈਆਂ ਨੇ, ਮੇਰੇ ਇਮਾਮ ਨੇ ਕਰਵਟ ਬਦਲੀ ਹੈ। ਫਰਮੈਂਦੇ ਨੇ, ਕਾਸਿਮ ਦੀ ਮਾਂ, ਆਵਾਜ਼ ਆਇਆ, ਜੀ ਸਰਦਾਰ, ਆਵਾਜ਼ ਆਇਆ, ਕਾਸਿਮ ਦੀ ਮਾਂ, ਮੇਰੇ ਜਿਗਰ ਦੇ ਟੁਕੜੇ ਛੁਪਾ, ਉਹ ਮੇਰੀਆਂ ਬੇਰੀਆਂ। ਹਾਏ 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 ਹਾਏ, ਇਹ ਤੜਪਦੀ ਹੋਈ ਮਜਲਿਸ। ਮੇਰਾ ਮੌਲਾ ਵੇਖੇ ਤੇ ਸਾਹਮਣੇ ਮਲਕਾ ਸ਼ਾਮ, ਮਲਕਾ ਸ਼ਾਮ ਤੇ ਦੀਦ ਪਈਏ, ਫਰਮੈਂਦੇ ਨੇ, ਅੱਬਾਸ ਵੀਰ, ਮੇਰਾ ਤਕੀਏ ਤੂੰ ਸਰਚਾ,
मैं ज़ैनब नाल आखरी गल करा, मेरे मौला दी आवाज आई है, मसमूम फिरा बस एक नाजा, ओ मेहमान खड़ाई बिस्तर ते ए पग गई सारे नबिया दी रख आप हुसैन दे सर ते रुलन देवी भावे आप रुले दर दरते भावे शाम दे राव कपारो अल्लाह वसदे रवो अल्लाह कदी भी ना रो ए जन्नत नालो महंगी है बीबी दा वास्ता जड़ा बंदा मजलसे चे मेरे पासे देखे इंज समझो मेरी सारी जिंदगी दी कमाई है ते मैं फालतू गल्ला कदी नहीं कीतियां मैं प्यादा कोटली मुगला लिया मुक गया वीर सकियां भेड़ा दे सामने ओए होए कुछ कुछ बंदे सुनिया मैं के आखिया मग गई मेरी मजलिस दुआ मंगो फिरा मरदा होवे ते भेड़ कोल ना हो भेड़ा दे हथा विच हाय हाय ओ मैं बिस्मिल्ला करा चाया ने मैयात पांच तन पा किचू पहला मैयत है जड़ा चिट्टे दी मदीने दिया गलियां विच आए गुजरा ले लियो मैं कोई हुण ज्यादा देर जिंदा रहना है कुरान लाया मेरे सिर ते रख लै मुहम्मद दा जनाजा मुसलमाना कोई नहीं पढ़िया अल्लाह जाने केड़ी मजबूरी आई मुहम्मद दीदी दा जनाजा रात वेले उठे आए करदा मी मेरे नाल ना लावे अली मौला दा जनाजा कूफे उठिया पुत्रा चाया पांच तन पा किचु पहला मैयत है हसन दा जनाजा जड़ा चिट्टे दी मदीने दिया गलियां विच आया मकान दी छत तो इस्तकबाल होया है कुरान मेरे सिर ते रख ले पहला तीर मारन आला मर्द नहीं औरत है मातम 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 सोना लगता है बड़ा रिवायत सुन रहे हो सारे मुसलमान जड़ वेले 70 तीर लग गए 70 तीर लग गए जहरा दा लाल हुसैन बिरा दी मैयत ते झण पिया हाथ बुलंद कर क्या दे ना मारो मैं वापस घेन वे हलमान ओए हलमान ओए हलमान ओए ओए मैं बिस्मिल्ला करा सारे शामिल हो आखरी बैन नौकर खलोता जी नौकर खलोता हाय हाय मौला हुसैन ते फरमेंदे ने ना मारो मैं वापस ले जाना बड़ा बहादुर पुत्र अली दा अब्बास जड़वले 70 तीर लग गए तड़पिया अब्बास दौड़ के उठे आए जिथे त्रैवे बेणी खलोती होए सार चावी जिंदगी दा कोई पता नहीं ज़ैनब नाल नहीं बोलिया कुलसूम नाल गल नहीं कीती अपनी भेड़ रुकैया दे पासे देख के अकल मार क्या दे ओ तलवार चा दे हाथ मुक गई है अल्लमान अल्लमान ओ अब्बास दिया सबरा दी ओ नौ मुस्लिम मालक बन गई है सादात दिया कबरां दे